ਅੱਜ ਦੀ ਵੱਡੀ ਅਤੇ ਮੰਦਭਾਗੀ ਖਬਰ ਸਰਸਾ ਜ਼ਿਲ੍ਹਾ ਦੇ ਪਿੰਡ ਬੀਰੂਵਾਲਾਗੁੜਾ ਤੋਂ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਲੜਕੇ ਦੀ ਟੋਭੇ 'ਚ ਡੁੱਬਣ ਨਾਲ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਲਵਜੋਤ ਸਿੰਘ ਪੁੱਤਰ ਜੀਤ ਸਿੰਘ ਦੇ ਰੂਪ 'ਚ ਹੋਈ ਹੈ। ਦੱਸਿਆ ਜਾ ਰਿਹਾ ਲਵਜੋਤ ਸਿੰਘ ਟੋਭੇ 'ਤੇ ਮੱਝਾਂ ਨੂੰ ਨਹਾਉਣ ਗਿਆ ਸੀ। ਕਾਫੀ ਦੇਰ ਤੱਕ ਮੱਝਾਂ ਬਾਹਰ ਨਹੀਂ ਨਿਕਲੀਆਂ ਅਤੇ ਮੱਝਾਂ ਆਪਸ 'ਚ ਭਿੜਨ ਲੱਗੀਆਂ ਤਾਂ ਉਸਨੇ ਟੋਭੇ ਦੇ ਵਿੱਚ ਵੜ ਕੇ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਲਵਜੋਤ ਸਿੰਘ ਨੂੰ ਤੈਰਨਾ ਨਹੀਂ ਆਉਂਦਾ ਸੀ, ਜਿਸ ਕਰਕੇ ਉਹਦੀ ਟੋਭੇ 'ਚ ਡੁੱਬਣ ਨਾਲ ਮੌਤ ਹੋ ਗਈ। ਟੋਭੇ 'ਚ ਡੁੱਬਣ ਤੋਂ ਥੋੜ੍ਹੀ ਦੇਰ ਬਾਅਦ ਹੀ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਗਿਆ ਸੀ, ਪਰ ਦੁਪਹਿਰ ਦਾ ਸਮਾਂ ਹੋਣ ਕਰਕੇ ਨੇੜੇ ਤੇਰੇ ਕੋਈ ਆਂਢੀ ਗੁਆਂਢੀ ਵੀ ਨਜ਼ਰ ਨਹੀਂ ਆਇਆ ਅਤੇ ਮੌਕੇ 'ਤੇ ਮੌਜੂਦ ਲੋਕਾਂ ਨੂੰ ਤੈਰਨਾ ਕੁੱਦਣਾ ਨਹੀਂ ਆਉਂਦਾ ਸੀ, ਇਸ ਕਰਕੇ ਥੋੜ੍ਹਾ ਸਮਾਂ ਲੱਗ ਗਿਆ। ਜਦੋਂ ਤੱਕ ਪਿੰਡ ਦੇ ਹੋਰ ਲੋਕ ਮੌਕੇ 'ਤੇ ਆਏ ਤਦ ਤੱਕ ਉਹਨੂੰ ਬਾਹਰ ਕੱਢਿਆ ਤਾਂ ਉਸਦੀ ਮੌਤ ਹੋ ਚੁੱਕੀ ਸੀ। ਦੱਸਿਆ ਜਾ ਰਿਹਾ ਹੈ ਕਿ ਬੀਰੂਵਾਲਾ ਵਾਸੀ ਜੀਤ ਸਿੰਘ ਦਾ ਵਿਆਹ ਤੋਂ ਕਈ ਸਾਲਾਂ ਬਾਅਦ ਉਸਦੀ ਪਤਨੀ ਦੀ ਮੌਤ ਹੋ ਗਈ ਸੀ, ਪਰ ਉਸਦੇ ਪਰਿਵਾਰ ਦੇ ਵਿੱਚ ਕੋਈ ਲੜਕਾ ਨਾ ਹੋਣ ਕਰਕੇ ਉਸਨੇ ਆਪਣੇ ਪਿੰਡ ਸੇਮਾਂ ਦੇ ਰਹਿਣ ਵਾਲੇ ਮਾਸੀ ਦੇ ਮੁੰਡੇ ਤੋਂ ਲਵਜੋਤ ਸਿੰਘ ਨੂੰ ਗੋਦ ਲਿਆ ਸੀ। ਜਦੋਂ ਲਵਜੋਤ ਸਿੰਘ ਦੀ ਉਮਰ ਕਰੀਬ 1 ਸਾਲ ਸੀ, ਆਪਣੇ ਬੁਢਾਪੇ ਦਾ ਸਹਾਰਾ ਬਣਾਉਣ ਲਈ ਲਵਜੋਤ ਸਿੰਘ ਨੂੰ ਗੋਦ ਲੈ ਕੇ ਪਿੰਡ ਆਏ ਸੀ, ਪਰ ਜੀਤ ਸਿੰਘ ਦੀ ਵੀ ਕਰੀਬ 7-8 ਸਾਲ ਪਹਿਲਾਂ ਹੀ ਮੌਤ ਹੋ ਗਈ ਸੀ। ਲਵਜੋਤ ਸਿੰਘ ਦੀ ਪਰਵਰਿਸ਼ ਉਸਦੇ ਚਾਚਾ ਅਜਮੇਰ ਸਿੰਘ ਅਤੇ ਉਸਦੀ ਭੂਆ ਬੱਸੋ ਕੌਰ ਦੇ ਪਰਿਵਾਰ ਵੱਲੋਂ ਕੀਤੀ ਗਈ। ਲਵਜੋਤ ਸਿੰਘ 12ਵੀਂ ਕਲਾਸ ਦੇ ਪੇਪਰ ਦੇ ਕੇ ਅੱਗੇ ਕਾਲਜ ਜਾਣਾ ਚਾਹੁੰਦਾ ਸੀ। ਦੱਸਿਆ ਜਾ ਰਿਹਾ ਹੈ ਕਿ 12ਵੀਂ ਦੇ ਇਮਤਿਹਾਨ ਦਾ ਨਤੀਜਿਆਂ 'ਚ ਵੀ ਉਸਦੇ 80% ਤੋਂ ਵੱਧ ਨੰਬਰ ਆਏ ਸੀ। ਲਵਜੋਤ ਬੱਪਾ ਦੇ ਸੀਨੀਅਰ ਸੈਕੰਡਰੀ ਸਕੂਲ 'ਚ ਪੜ੍ਹਦਾ ਸੀ, ਪਰ ਹੁਣ ਉਸਨੇ ਅੱਗੇ ਕਾਲਜ 'ਚ ਦਾਖਲਾ ਲੈਣਾ ਸੀ, ਪਰ ਕੁਦਰਤ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਲਵਜੋਤ ਸਿੰਘ ਨੂੰ ਟੋਭੇ 'ਚੋਂ ਕੱਢਣ ਤੋਂ ਬਾਅਦ ਐਂਬੂਲੈਂਸ ਦੀ ਸਹਾਇਤਾ ਨਾਲ ਸਰਸਾ ਦੇ ਨਾਗਰਿਕ ਹਸਪਤਾਲ ਪਹੁੰਚਾਇਆ ਗਿਆ। ਉੱਥੇ ਡਾਕਟਰਾਂ ਨੇ ਉਸਨੂੰ ਮ੍ਰਿਤਕ ਐਲਾਨ ਦਿੱਤਾ। ਇਸ ਘਟਨਾ ਦੀ ਸੂਚਨਾ ਬੱਡਾਗੁੜਾ ਪੁਲਿਸ ਨੂੰ ਵੀ ਦਿੱਤੀ ਗਈ। ਇਸ ਤੋਂ ਬਾਅਦ ਬੱਡਾਗੁੜਾ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨ 'ਤੇ ਇਤਫਾਕੀਆ ਕਾਰਵਾਈ ਕਰਦੇ ਹੋਏ ਪੋਸਟਮਾਰਟਮ ਕਰਵਾਇਆ। ਇਸ ਨੌਜਵਾਨ ਲੜਕੇ ਲਵਜੋਤ ਸਿੰਘ ਦੀ ਮੌਤ ਦੀ ਸੂਚਨਾ ਮਿਲਣ ਤੋਂ ਬਾਅਦ ਪਿੰਡ ਦੇ ਵਿੱਚ ਕਾਫੀ ਸੋਗ ਦੀ ਲਹਿਰ ਫੈਲ ਗਈ। ਇਸ ਮੰਦਭਾਗੀ ਖਬਰ ਸੁਣਨ ਤੋਂ ਬਾਅਦ ਪਿੰਡ ਵਾਸੀਆਂ ਦਾ ਹਰ ਕਿਸੇ ਦਾ ਕਾਲਜਾ ਬਲੂੰਦਰਿਆ ਗਿਆ। ਪੋਸਟਮਾਰਟਮ ਤੋਂ ਬਾਅਦ ਲਵਜੋਤ ਦਾ ਅੰਤਿਮ ਸੰਸਕਾਰ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਵੇਗਾ। ਰਵੀ ਸਿੰਘ, ਅੱਛਾ ਕੀ ਗੱਲਬਾਤ ਹੋਈ ਅੱਜ? ਜਿਹੜਾ ਲਵਜੋਤ ਸਿੰਘ ਮੇਰੇ ਚਾਚੇ ਦਾ ਮੁੰਡਾ ਸੀ, ਦੁਪਹਿਰੇ ਪਸ਼ੂ ਪੈ ਰਿਹਾ ਸੀ, ਛੱਪੜ 'ਚ ਪਸ਼ੂ ਆਬੀ ਦੀ ਭਿੜ ਪਈ ਅਤੇ ਉਹ ਪਸ਼ੂਆਂ ਨੂੰ ਕੱਢਣ ਵਾਸਤੇ ਵਿੱਚ ਵੜ ਗਿਆ। ਅਸੀਂ ਦੁਪਹਿਰ ਦਾ ਟਾਈਮ ਸੀ, ਸਾਨੂੰ ਪਤਾ ਲੱਗਿਆ ਲੋਕ ਇਕੱਠੇ ਹੋਏ ਜੀ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ, ਬਹੁਤ ਦੇਰ ਬਾਅਦ ਕੱਢਿਆ ਗਿਆ ਜੀ। ਕਿੰਨਾ ਕੁ ਟਾਈਮ ਲੱਗਿਆ ਸੀਗਾ ਕੱਢਦੇ ਨੂੰ? ਕੱਢਦੇ ਨੂੰ ਲੱਗ ਹੀ ਗਏ ਸੀ 15-20 ਮਿੰਟ ਜੀ। ਅੱਛਾ ਅੱਛਾ, ਉਦੋਂ ਫਿਰ ਉਹਦੇ ਕੁਛ ਸੀਗੇ ਉਹਦੇ ਜਾਣ ਕੇ? ਨਹੀਂ, ਉਸ ਟਾਈਮ ਕੁਛ ਜਾਣ ਸੀ ਵੀ ਨਹੀਂ, ਵੀ ਬਸ ਦੋਨੇ ਗੱਲਾਂ ਸੀਗੀਆਂ ਜੀ, ਪਾਣੀ ਨਿਕਾਲ ਦਿਆ ਥਾ ਉੱਥੇ ਫਿਰ ਨੀਚੇ। ਅੱਛਾ, ਲਵਜੋਤ ਸਿੰਘ ਦੇ ਪਿਤਾ ਦਾ ਨਾਮ ਕੀ ਹੈ? ਜੀਤ ਸਿੰਘ ਹੈ ਜੀ, ਉਹ ਮੇਰੇ ਤਾਇਆ ਜੀ ਸੀ, ਉਨਕੀ ਡੈਥ ਹੋ ਗਈ ਥੀ, ਮਾਰੇ ਸਾਦੀ ਹੈ ਤਾਂ। ਕਿੰਨੇ ਸਾਲ ਪਹਿਲਾਂ ਹੋ ਗਈ ਸੀ? ਉਨਕੀ ਡੈਥ 6-7 ਸਾਲ ਪਹਿਲੇ ਹੋ ਗਈ ਥੀ। ਅੱਛਾ ਅੱਛਾ, ਤੁਸੀਂ ਤੁਹਾਡੇ ਨਾਲ ਹੀ ਰਹਿੰਦੇ ਸੀ? ਹਾਂ, ਜੁਆਇੰਟ ਫੈਮਿਲੀ ਸੀ। ਅੱਛਾ ਅੱਛਾ, ਠੀਕ ਹੈ। ਹੁਣ ਫਿਰ ਕੀ ਸਰਸਾ ਪਹੁੰਚਾਇਆ ਗਿਆ? ਹਾਂਜੀ, ਅਭੀ ਸਰਸਾ ਹਸਪਤਾਲ ਮੈਂ ਸਿਵਲ ਮੈਂ ਵਾਂ ਪੀ ਜਾ ਕਾਰਵਾਈ ਹੋ ਰਹੀ ਹੈ।